जहाज के विच सफ़र करना सानू सारियां नू ही पसंद है। जहाज के नाल हुण दुनिया के एक कोने तो दूजे कोने के विच जाना काफ़ी ज़्यादा सौखा हो गया है, पर जहाज के विच सफ़र करन च ते लोकल बस के विच सफ़र करन दे विच काफ़ी वड्डा फर्क है। जहाज के विच सफ़र करन दे कुछ रूल हुंदे ने, तुहानू उन्हां नू फॉलो करना ही पवेगा। जेकर तुसी उन्हां नू नहीं मन्नोगे तां तुसी बहुत वड्डी मुसीबत दे विच आ सकदे हो। जहाज के विच बैठण समय तुहाडे किहो जे कपड़े पाए होने चाहीदे ने, इस दे बारे भी एक रूल है। जां फिर तुसी जहाज ते एयरपोर्ट दे उपर कोई मजाक नहीं कर सकते, जेकर तुसी अजिहा जेल होना लाजमी है। अज मैं तुहानू अजे ही जहाज ते एयरपोर्ट दे नाल जुड़े हुए कुछ रूल दसूंगा, जिन्हां नू जानना तुहाडे लई बहुत जरूरी है ते ए अगे तुहाडे बहुत काम भी आउणगे। तो जुड़े रहो मेरे नाल, मैं तुहाडा होस्ट जसप्रीत सिंह ते तुसीं देख रहे हो जो टीवी। जहाज विच ट्रैवल करन दे लई अजिहा बिल्कुल भी नहीं है कि तुसी किसे भी तरह दे कपड़े पाओगे तो जहाज दे विच जाके बैठ जाओगे। बहुत सारियां एयरलाइन हर तरह दे कपड़े पा के उन्हां दी एयरलाइन दे विच जाण नू अलाउ नहीं करदियां, जिवें कि अमेरिका दी यूनाइटेड एयरलाइन ने सिर्फ इस करके दो टीनेज कुड़ियां नू अपनी फ्लाइट दे विचों उतार दिता सी क्योंकि उन्हां दे लैगी पाई हुई सी, ते अमेरिका दी यूनाइटेड एयरलाइन उस समय लैगी नू अलाउ नहीं करदी सी, ते इस करके अगे जाके इस एयरलाइन नू काफी ज्यादा विरोध भी सहना पिया। इस लई बाद दे विच जाके यूनाइटेड एयरलाइन जण के अमेरिका दी यूनाइटेड एयरलाइन ने लैगी अलाउ कर दिता अपनी फ्लाइट दे विच। अजिहा कई फ्लाइट दे विच हुंदा है कि जिथे तुसी स्विम सूट पा के, स्लीपिंग सूट पा के ते बहुत छोटे कपड़े पा के उन्हां दी फ्लाइट दे विच सफर नहीं कर सकदे। जेकर तुसी नंगे पैरी हो तां वी तुहानू फ्लाइट दे विच बोर्ड नहीं करन दिता जाएगा, जाने के तुहानू फ्लाइट दे विच नहीं बैठन दिता जाएगा। सऊदी अरब, इंडोनेशिया ते होर कई मुसलमान देशां दी फ्लाइटां दे विच छोटे कपड़े पा के सफर करन दी मनाही है। जेकर तुसी काफी ज्यादा गंदे कपड़े पा के भी फ्लाइट दे विच जा रहे हो तां वी तुहानू रोकिया जा सकदा है। इस तों अगला कारण है जी लिथियम बैटरी। अजकल दे ज्यादातर जिन्ने डिवाइस ने जिवें फोन, लैपटॉप या टैबलेट, इन्हां सारियां दे विच लिथियम बैटरी दी वरतों हुंदी है, ते जिहड़ियां लिथियम बैटरियां हुंदियां ने ज्यादा टैंपरेचर बर्दाश्त नहीं कर सकदियां, ते ज्यादा टैंपरेचर होण ते इन्हां बैटरियां दे विच अग लगण दा खतरा हुंदा है ते धमाके दे नाल फट भी सकदियां ने। हालांकि अजिहा होण दे चांस काफी ज्यादा घट ने, पर कदे कदे अजिहा हो सकदा है। इस लई एयरलाइंस कहिंदियां ने कि अजिहे डिवाइस जिन्हां दे विच बैटरी हुंदी है उन्हां नूं तुसीं अपने हैंडबैग दे विच पा के अपने कोल रखो, जाने कि अपनी सीट दे कोल रखो, क्योंकि 35,000 फुट दी उंचाई ते जदों जहाज उड रहा ਹੁੰਦਾ ਹੈ ਤਾਂ ਉੱਥੇ ਹਵਾ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਹੈ। ਇਸ ਲਈ ਉਸ ਸਮੇਂ ਜੇਕਰ ਤੁਹਾਡੀ ਡਿਵਾਈਸ ਦੇ ਵਿੱਚ ਕੋਈ ਅੱਗ ਲੱਗ ਜਾਂਦੀ ਹੈ ਤਾਂ ਬਹੁਤ ਤੇਜ਼ੀ ਦੇ ਨਾਲ ਜਹਾਜ਼ ਦੇ ਵਿੱਚ ਫੈਲ ਜਾਵੇਗੀ। ਅਜਿਹਾ ਹੀ 2018 ਦੇ ਵਿੱਚ ਹੋਇਆ ਸੀ ਜਦੋਂ ਇੱਕ ਯਾਤਰੀ ਦਾ ਪਾਵਰ ਬੈਂਕ ਅੱਗ ਫੜ ਲੈਂਦਾ ਹੈ ਜਹਾਜ਼ ਦੇ ਅੰਦਰ, ਕਿਉਂਕਿ ਉਸ ਦਾ ਪਾਵਰ ਬੈਂਕ ਹੈਂਡਬੈਗ ਦੇ ਵਿੱਚ ਸੀ। ਇਸ ਕਰਕੇ ਤੁਰੰਤ ਉਸ ਨੂੰ ਦੇਖ ਲਿਆ ਗਿਆ ਤੇ ਅੱਗ ਬੁਝਾ ਦਿੱਤੀ ਗਈ। ਹੁਣ ਤੁਸੀਂ ਸੋਚੋ ਜੇਕਰ ਉਸ ਦੀ ਪਾਵਰ ਬੈਂਕ ਹੈਂਡਬੈਗ ਦੀ ਜਗ੍ਹਾ ਤੇ ਲਗੇਜ ਕੰਪਾਰਟਮੈਂਟ ਦੇ ਵਿੱਚ ਹੁੰਦੀ ਤੇ ਉੱਥੇ ਉਸ ਨੂੰ ਅੱਗ ਲੱਗ ਜਾਂਦੀ, ਜਦੋਂ ਤੱਕ ਕਿਸੇ ਨੂੰ ਪਤਾ ਲੱਗਦਾ ਉਦੋਂ ਤੱਕ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ। ਕਈ ਲੋਕਾਂ ਦੀ ਦੂਰ ਜਾਂ ਨੇੜੇ ਦੀ ਨਿਗਾਹ ਘੱਟ ਹੁੰਦੀ ਹੈ, ਇਸ ਕਰਕੇ ਉਹ ਆਪਣੀਆਂ ਅੱਖਾਂ ਦੇ ਵਿੱਚ ਕੰਟੈਕਟ ਲੈਂਸ ਲਗਾਉਂਦੇ ਨੇ। ਜੇਕਰ ਤੁਸੀਂ ਜਹਾਜ਼ ਦੇ ਵਿੱਚ ਸਫ਼ਰ ਕਰਨਾ ਹੈ ਤਾਂ ਤੁਹਾਨੂੰ ਕੰਟੈਕਟ ਲੈਂਸ ਨਹੀਂ ਲਗਾਉਣੇ ਚਾਹੀਦੇ। ਜੇਕਰ ਕਿਸੇ ਕਾਰਨ ਤੁਸੀਂ ਇਹ ਲੈਂਸ ਲਗਾਏ ਵੀ ਹੋਏ ਨੇ ਤਾਂ ਪਲੇਨ ਦੇ ਵਿੱਚ ਸੌਣ ਦੇ ਸਮੇਂ ਇਹ ਲੈਂਸ ਕਦੇ ਵੀ ਨਾ ਲਗਾਇਓ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ 30,000 ਤੋਂ 35,000 ਦੀ ਹਾਈਟ ਦੇ ਉੱਪਰ ਹਵਾ ਖੁਸ਼ਕ ਹੁੰਦੀ ਹੈ, ਉਸ ਖੁਸ਼ਕ ਹਵਾ ਦੇ ਵਿੱਚ ਮੋਇਸਚਰ ਨਹੀਂ ਹੁੰਦਾ, ਜਿਸ ਕਾਰਨ ਇਹ ਲੈਂਸ ਤੁਹਾਡੀਆਂ ਅੱਖਾਂ ਦੇ ਉੱਪਰ ਬੁਰੇ ਤਰੀਕੇ ਦੇ ਨਾਲ ਚੁੰਬੜ ਸਕਦੇ ਨੇ, ਜਿਸ ਨਾਲ ਤੁਹਾਡੀਆਂ ਅੱਖਾਂ ਨੂੰ ਨੁਕਸਾਨ ਪਹੁੰਚੇਗਾ। ਇਸ ਕਰਕੇ ਜਹਾਜ਼ ਦੇ ਵਿੱਚ ਕੰਟੈਕਟ ਲੈਂਸ ਲਗਾਉਣ ਤੋਂ ਬਚਣਾ ਚਾਹੀਦਾ ਹੈ। ਜੇਕਰ ਕਿਸੇ ਮਜਬੂਰੀ ਵਸ ਤੁਹਾਨੂੰ ਇਹ ਆਪਣੀ ਅੱਖਾਂ ਦੇ ਉੱਪਰ ਲੈਂਸ ਲਗਾ ਕੇ ਹੀ ਰੱਖਣੇ ਪੈਣੇ ਨੇ ਫਲਾਈਟ ਦੇ ਦੌਰਾਨ, ਤਾਂ ਤੁਸੀਂ ਆਪਣੇ ਨਾਲ ਆਈ ਡ੍ਰੌਪ ਜ਼ਰੂਰ ਰੱਖੋ ਤਾਂ ਕਿ ਸਮੇਂ ਸਮੇਂ ਤੇ ਤੁਸੀਂ ਉਸ ਨੂੰ ਆਪਣੀ ਅੱਖ ਦੇ ਵਿੱਚ ਪਾਉਂਦੇ ਰਹੋ। ਜਹਾਜ਼ ਦੇ ਵਿੱਚ ਜਦੋਂ ਪਲੇਨ ਟੇਕ ਆਫ ਕਰਦਾ ਹੈ ਜਾਂ ਲੈਂਡ ਕਰਦਾ ਹੈ ਉਸ ਸਮੇਂ ਸੀਟ ਬੈਲਟ ਲਗਾਉਣਾ ਲਾਜ਼ਮੀ ਹੁੰਦਾ ਹੈ, ਪਰ ਕਦੇ ਕਦੇ ਚੱਲਦੀ ਫਲਾਈਟ ਦੇ ਦੌਰਾਨ ਹੀ ਪਾਇਲਟ ਸੀਟ ਬੈਲਟ ਦਾ ਸਾਈਨ ਆਨ ਕਰ ਦਿੰਦਾ ਹੈ। ਜਦੋਂ ਚੱਲਦੀ ਫਲਾਈਟ ਦੇ ਦੌਰਾਨ ਇਹ ਸੀਟ ਬੈਲਟ ਦਾ ਸਿਗਨਲ ਆਨ ਹੋ ਜਾਵੇ ਤਾਂ ਕਦੇ ਵੀ ਆਪਣੀ ਸੀਟ ਤੋਂ ਨਾ ਉੱਠੋ ਤੇ ਉਸੇ ਟਾਈਮ ਹੀ ਸੀਟ ਬੈਲਟ ਲਗਾ ਲਓ। ਪਾਇਲਟ ਚੱਲਦੀ ਫਲਾਈਟ ਦੇ ਦੌਰਾਨ ਸੀਟ ਬੈਲਟ ਦਾ ਸਾਈਨ ਉਸ ਸਮੇਂ ਆਨ ਕਰਦਾ ਹੈ ਜਦੋਂ ਸਾਹਮਣੇ ਕਾਫੀ ਜ਼ਿਆਦਾ ਖਰਾਬ ਮੌਸਮ ਹੋਵੇ, ਜਿਸ ਦੇ ਕਾਰਨ ਪਲੇਨ ਦੇ ਵਿੱਚ ਟਰਬੋਲੈਂਸ ਹੋਣ ਦਾ ਖਤਰਾ ਹੁੰਦਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਸੀਟ ਬੈਲਟ ਨਹੀਂ ਲਗਾਈ ਹੋਵੇਗੀ ਤਾਂ ਪਲੇਨ ਟਰਬੋਲੈਂਸ ਦੇ ਵਿੱਚ ਜਾਵੇਗਾ ਤਾਂ ਤੁਹਾਡੇ ਸੱਟ ਵੱਜ ਸਕਦੀ ਹੈ। ਇਸ ਤੋਂ ਆਪਾਂ ਅੱਗੇ ਚੱਲਦੇ ਹਾਂ ਕਿ ਕਈ ਕਈ ਫਲਾਈਟਾਂ ਬਹੁਤ ਲੰਬੀਆਂ ਹੁੰਦੀਆਂ ਨੇ, ਜਿੱਦਾਂ ਕੈਨੇਡਾ ਤੇ ਅਮਰੀਕਾ ਦੀਆਂ ਫਲਾਈਟ ਜਿਹੜੀ ਡਾਇਰੈਕਟ ਹੈ ਉਹ 14 ਤੋਂ 15 ਘੰਟਿਆਂ ਦੀ ਹੁੰਦੀ ਹੈ। ਅਜਿਹੇ ਵਿੱਚ ਜੇਕਰ ਤੁਸੀਂ ਲਗਾਤਾਰ ਆਪਣੀ ਸੀਟ ਦੇ ਉੱਪਰ ਬੈਠੇ ਰਹੋਗੇ ਤਾਂ ਵੀ ਤੁਸੀਂ ਵੱਡੀ ਪ੍ਰੋਬਲਮ ਦੇ ਵਿੱਚ ਫਸ ਜਾਓਗੇ, ਕਿਉਂਕਿ ਘੰਟਿਆਂ ਬੱਧੀ ਇੱਕ ਹੀ ਪੋਜੀਸ਼ਨ ਦੇ ਵਿੱਚ ਬੈਠਣ ਦੇ ਨਾਲ ਸਾਡੇ ਸਰੀਰ ਦਾ ਜਿਹੜਾ ਬਲੱਡ ਦਾ ਫਲੋ ਹੁੰਦਾ ਹੈ ਉਹ ਕਾਫੀ ਜ਼ਿਆਦਾ ਸਲੋ ਹੋ ਜਾਂਦਾ ਹੈ। ਇਸ ਲਈ ਚੰਗਾ ਇਹੀ ਹੈ ਕਿ ਤੁਸੀਂ 3-4 ਘੰਟਿਆਂ ਦੇ ਫਰਕ ਦੇ ਨਾਲ ਉੱਠ ਕੇ ਥੋੜਾ ਬਹੁਤਾ ਤੁਰ ਲਵੋ, ਕਿਉਂਕਿ ਜੇਕਰ ਤੁਸੀਂ 4-5 ਘੰਟੇ ਇੱਕ ਹੀ ਪੋਜੀਸ਼ਨ ਦੇ ਵਿੱਚ ਬੈਠੇ ਰਹੇ ਤਾਂ ਤੁਹਾਡੇ ਹੱਥ ਪੈਰ ਸੁੰਨ ਹੋ ਜਾਣਗੇ ਬਲੱਡ ਦੇ ਘੱਟ ਫਲੋ ਦੇ ਕਾਰਨ। ਪਰ ਜਹਾਜ਼ ਦੇ ਵਿੱਚ ਤੁਰਨ ਫਿਰਨ ਲੱਗੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਕਿ ਸੀਟ ਬੈਲਟ ਦਾ ਸਾਈਨ ਆਫ ਹੋਵੇ ਜਹਾਜ਼ ਦੇ ਵਿੱਚ ਜਾਂ ਏਅਰਪੋਰਟ ਦੇ ਉੱਪਰ। ਤੁਸੀਂ ਕਦੇ ਵੀ ਕਿਸੇ ਨਾਲ ਅਜਿਹਾ ਕੋਈ ਪੁੱਠਾ ਸਿੱਧਾ ਮਜ਼ਾਕ ਨਾ ਕਰਿਓ ਜਿਸ ਦੇ ਕਾਰਨ ਤੁਹਾਨੂੰ ਕਈ ਕਈ ਮਹੀਨੇ ਜੇਲ੍ਹ ਦੇ ਵਿੱਚ ਕੱਟਣੇ ਪੈਣ। ਏਅਰਪੋਰਟ ਤੇ ਪਲੇਨ ਨੂੰ ਸੁਰੱਖਿਅਤ ਰੱਖਣ ਦੇ ਲਈ ਉੱਥੇ ਹਰ ਛੋਟੇ ਜਿਹੇ ਮਜ਼ਾਕ ਨੂੰ ਵੀ ਸੀਰੀਅਸ ਲਿਆ ਜਾਂਦਾ ਹੈ। ਚਾਹੇ ਏਅਰਪੋਰਟ ਦੇ ਸਟਾਫ ਨੂੰ ਇਹ ਪਤਾ ਵੀ ਹੋਵੇ ਕਿ ਤੁਸੀਂ ਮਜ਼ਾਕ ਕਰ ਰਹੇ ਹੋ ਤਾਂ ਵੀ ਉਹ
ਤੁਹਾਨੂੰ ਨਹੀਂ ਬਖਸ਼ਣਗੇ ਕਿਉਂਕਿ ਉਹ ਥੋੜਾ ਜਿਹਾ ਰਿਸਕ ਵੀ ਨਹੀਂ ਲੈਂਦੇ। ਇਸ ਲਈ ਉਸੇ ਟਾਈਮ ਹੀ ਤੁਹਾਡੇ ਉੱਪਰ ਕਾਨੂੰਨੀ ਐਕਸ਼ਨ ਲੈ ਲਿਆ ਜਾਏਗਾ, ਜਿਵੇਂ ਕਿ 2012 ਦੇ ਵਿੱਚ ਅਮਰੀਕੀ ਫੁੱਟਬਾਲਰ ਡੈਵਿਸ ਦੇ ਨਾਲ ਹੋਇਆ ਸੀ। ਉਹ ਲਾਸ ਏਂਜਲਸ ਏਅਰਪੋਰਟ ਤੋਂ ਇੱਕ ਫਲਾਈਟ ਦੇ ਵਿੱਚ ਚੜ੍ਹਨ ਵਾਲੇ ਸਨ ਤਾਂ ਉਸ ਸਮੇਂ ਏਅਰਪੋਰਟ ਦੇ ਸਟਾਫ ਨੇ ਡੈਵਿਸ ਨੂੰ ਪੁੱਛਿਆ ਕਿ ਤੁਹਾਡੇ ਕੋਲ ਕੋਈ ਗੈਰ ਕਾਨੂੰਨੀ ਚੀਜ਼ ਤਾਂ ਨਹੀਂ ਹੈ, ਤਾਂ ਡੈਵਿਸ ਨੇ ਆਪਣੇ ਦੋਸਤ ਨੂੰ ਮਜ਼ਾਕ ਦੇ ਵਿੱਚ ਕਿਹਾ ਕਿ ਜਿਹੜਾ ਮੈਂ ਤੈਨੂੰ ਬੰਬ ਦਿੱਤਾ ਸੀ ਤੂੰ ਉਹ ਪੈਕ ਕਰ ਲਿਆ ਹੈ ਆਪਣੇ ਨਾਲ ਲੈ ਕੇ ਆਉਣ ਦੇ ਲਈ। ਬਸ ਡੈਵਿਸ ਦੇ ਇੰਨਾ ਕਹਿਣ ਦੀ ਲੋੜ ਸੀ ਕਿ ਸਿਕਿਉਰਿਟੀ ਨੇ ਉਸੇ ਟਾਈਮ ਹੀ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਤੇ ਫਾਲਸ ਬੰਬ ਥ੍ਰੈਟ ਦਾ ਕੇਸ ਲਗਾ ਦਿੱਤਾ ਕੋਰਟ ਦੇ ਵਿੱਚ। ਹਾਲਾਂਕਿ ਬਾਅਦ ਦੇ ਵਿੱਚ ਇਹਨਾਂ ਦੇ ਉੱਪਰੋਂ ਕੇਸ ਤਾਂ ਹਟਾ ਦਿੱਤਾ ਗਿਆ, ਪਰ ਕੇਰਾਂ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਇਸ ਸਾਂਝੀ ਕੁਝ ਜਾਣਕਾਰੀਆਂ ਜੋ ਤੁਹਾਡੇ ਹਵਾਈ ਜਹਾਜ਼ ਦੇ ਸਫ਼ਰ ਦੇ ਵਿੱਚ ਕੰਮ ਆਉਣਗੀਆਂ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜੋ ਸਬਸਕ੍ਰਾਈਬ ਕਰਨਾ। ਧੰਨਵਾਦ।